यार तू मेरी गल सुन, तू जो ओद हर गलते लड़दा, हर गलते फसाद, हर तू ना कर, तू उन्हें सीधा कह के यार तू मैनू ना बुला, मैं तेरे नहीं बुला, तू खर्चा दे जा, वो तेरे बच्चे पाली जाए, गल खत्म। लेकिन उस्ताद जी वो वादे कसम किधर गई? वादे कसम होंदिया ने नहीं जो तो लाद हो जाती, बच्चे वे होंगे यार, चंद दिन की गेम होंगी। उस्ताद जी ये गलत गल है, या तो फिर स्टार्ट वादे ही ना होंगे। हूँ मेरी बेगम है, उन्हें स्टार्ट देगा जिस हाल च रखोगे मैं रवानगी। तो तू उन्हू हाल च तो रखे ही नहीं, हाल तो होंगे 30-35 मरले का, तू तो उन्होंने रखे डेढ़ मरले च, इन्ने वादे किए। तू उन्हू कह सकता जिस हाल च रखोगे, हाँ तू आ जी मुनव्वर मैरिज हाल वो रख। उस्ताद जी तुम गल शुगल च पाते हो, मैं कहना कोई तंगी का कोई सिस्टम निकले, कोई हल निकले मेरा हल भरावा, फिर विह दूजा कर ला, विह दूजा कर ला, दूजा विह कर ला, ये जायज आ। उस्ताद जी किहड़े काम च पे दूसरा विह, सारिया कुड़ियां दौलत ही मरदिया ने। मैं कहना वा कि अगर मैं दूसरी शादी की भी ना तो मैं वो ना शादी करनी जी मुखलस हो, मेरी दौलत तो ना मरे। वो किन्ने यार 3600-3700 तो किन्ने मरना पागल तू, अपने ही गिराते हैं 3-3500 बिजलियां, 3-3500 रुपये बिजलियां नहीं नशे मन पे बिजलियां। बस कराया करो उस्ताद जी, ता यार मेरी नज़र जे एक कुड़ी है, ताड़ी नज़र च तो किनिया ही ने, एक अद्धी कि एक तेरे आस्ते भी है ले। हाँ तुहानू कसम लगे, हाँ ना लेकिन यार शरीयत के हिसाब से देख मेरी गल, साडा प्रोग्राम जो है ना, ये हमारा प्रोग्राम बच्चे भी देखते हैं। असी पिछे जे इत्थे ही बैठे प्रोग्राम किया, बाटना मुंडे ने आया सी, उन्हें वो एक लड़की का जी मैं किस तरह की लड़की होने दसिया, सानू एक डॉक्टर साहब की कॉल आई सी एक फरीद नूं, उन्होंने कहा यार बड़ी अच्छी उन्होंने गल की, उन्होंने कहा यार साडियां मेरिया बेटियां बह के प्रोग्राम देख रही होंदियां ने, मेरे बच्चे बह के प्रोग्राम देख रहे होंगे ने, तुसीं वह जिहड़ा एक कि जी इंज फिगर होवे ते इंज ते इंज, ये गलत गल आ। बिल्कुल बिल्कुल उन्होंने गल सही कही सी। दूजी गल आ नादरीन, यार असी भी इंसान आ, असी भी किसी बैठे बैठे साढ़े को गलतियां होंदियां, तुसीं साडी सलाह करनी हुंदी आ। और सब तो खूबसूरती बहुत लोग यार एडे प्यार नाल लोकी सलाह करदे ने, कसमे मज़ा आ जांदा, और दोबारा दिमाग च गल बह जांदी कि यार इहनी हरकत करनी। इस तो मेरी नज़र च एक कुड़ी है उस्ताद जी, कुड़ी रिश्ता करना निकाह करना, तुसीं उहदे नाल निकाह करो, दो दे बच्चे ने, क्या बात ते तेरे नहीं तीन, उन्हें तेरे ना करना तेरे तीन नहीं, बड़ी गल कर दे हुंदे हो, मेरे मेरा मेरे वाल पहले वेखो उस्ताद जी, तेरे तीन बच्चे है कि नहीं, मेरे हैगे ने ते ओदे भी दो होणगे ते की पांच हो जाणगे, नहीं उस्ताद जी गल ते फिर परेशानी दी है ना, मैं कहना मैं कि मैं अपनी परेशानी रिलैक्स होवां, मैं ओ भाई ओ बच्चियां ने किहड़ा आ के तैनूं चूंडियां वड्डणियां जां उन्होंने परेशान करना जां उन्होंने वड्डे वाजे हच्च फड़ के आउणा वी तैनूं सौण नहीं देणा, किसे दी औलाद पालना तेनू पता तू कल मरना वा, बल्कि अज ही मैं लगता वा, अल्लाह रहम करे कल तू मरना, हाँ सारे ने मरना वा, दो बच्चे ने उहदे तुहानू कबूल ने पैणे ने। बस करिया करो उस्ताद जी, तुसीं कम से कम मेरे वाले तो वेखो बच्चे उहदे किड्डे किड्डे ने, 26 साल का वड्डा मुंडा उहदा, वाह जी वाह क्या बात है, तो उहदे लई तो बच्चा ही आ, तेरा मुंडा नहीं 16 साल का, मैं उहदे उहनूं वड्डा भरा लभ जाएगा, मैं उहदे घर जावां भावें उहने मेरा गिरेबान फड़िया होवे। ओए अल्लाह दे बंदे तू कोई अल्लाह माफी वे कोई नजै, अच्छा एक होर कुड़ी आई, हाँ वो किस तरह दी, ओ यार मैं निकास ते कह रहे हां मेरे को साफा नहीं है मोडे ते भी तू जेड़े इशारे कर रहे उस्ताद जी, नहीं ना तुसी मेरे तू होली जेड़े मेनू कवे उस्ताद जी एल्बम भी दिखा दियो कोई कल्ली कल्ली जो दस रहे, मेरी परेशानी क्योंकि मेनू पता है कहंदे जदों बंदा परेशान होवे तंगी होवे ते फिर ब्याह कर लो, ब्याह कर लो, ब्याह कर लो, रिज़क भी रिज़क च भी बरकत हुंदी आ, और मतलब हाका खानदान ठीक आ, सिर्फ उच्चा सुन दी, खानदान माशाल्लाह ठीक आ, मां बाप ओहदे भाई ने भैणां ने, किन्ने भैण भाई ने, आ 7-8 भैणा भरा है ने, 8 ने मेरे हाल 7 ये कढ के 7 ने, 4 भरा ने 3 भैणा ने, एक या 2 भैणा होर आ ते 4 भरा वा, इस तो बाद फिर उन्होंने बाकी की शादी करनी, उन्होंने शर्त यह है कि जिन्ना असी इहदी शादी करनी है बाद च 7 उन्हें विआउणे ने। वाह जी वाह क्या बात है उस्ताद जी, आप ही तो कह रहे हैं दौलत उस्ताद जी, कोई होर बंदा यार तू मरना नहीं है, मरना नहीं हैगा उस्ताद जी, जिहड़ी रूटीन है ना आम तरीके दे नाल जदों जाणा उदों तो जाणा ही हैगा, लेकिन मैं भरा भैण विआंदे आवें दा नहीं मरना चाहुंदा यार, है केड़ी सही गल है ना उस्ताद जी, कोई रिश्ता उस्ताद जी देखो ना, मैं कहना वा कि मैनू बड़ी यानी कि ना एलर्जी जी है, मेरी बेगम मैनू कहती
ਤੁਸੀਂ ਮੇਰੇ ਲਈ ਸਾਰਾ ਕੁਝ ਹੋ ਚਾਂਦ ਹੋ ਤਾਰੇ ਖੁਦਾ ਆਦੀ ਕਿਸਮ ਸਾਹੀ ਮੈਂ ਝੂਠ ਨਹੀਂ ਬੋਲਦਾ ਮੇਰੀ ਬੇਗਮ ਮੈਨੂੰ ਨਾ ਸ਼ਾਦੀ ਤੋਂ ਪਹਿਲੇ ਰਾਜਾ ਕਹਿੰਦੀ ਸੀ ਤੂੰ ਮੇਰਾ ਰਾਜਾ ਮੈਂ ਤੇਰੀ ਰਾਣੀ ਤੋਤਾ ਮੈਂ ਨਾ ਇੰਜ ਦੀਆਂ ਗੱਲਾਂ ਹੁੰਦੀਆਂ ਸੀਗੀਆਂ ਖੋਤਾ ਮੈਂ ਨਾ ਨਹੀਂ ਉਸਤਾਦ ਜੀ ਤੋਤਾ ਮੈਂ ਨਾ ਅੱਛਾ ਤੋਤਾ ਤੂੰ ਚੂਰੀ ਖਾਣੀ ਉਹ ਤੋਤਾ ਤੋਤਾ ਮੈਂ ਨਾ ਆਹੋ ਉਹ ਤੋਤਾ ਕਾਠਾ ਕਹਿੰਦੀ ਨਹੀਂ ਜਿਹੜਾ 100 ਸਵਾ 100 ਦਾ ਨਹੀਂ ਮਿਲ ਜਾਂਦਾ ਨਹੀਂ ਉਸਤਾਦ ਜੀ ਇਹ ਵੀ ਨਹੀਂ ਗੱਲ ਹੈਗੀ ਅੱਛਾ ਰਾ ਰਾ ਮੈਂ ਸਿਰਫ ਇਹ ਪੁੱਛਣਾ ਚਾਹ ਰਿਹਾ ਤੁਹਾਡੇ ਕੋ ਔਰਤਾਂ ਵਿਆਹ ਤੋਂ ਬਾਅਦ ਕਿਉਂ ਬਦਲ ਜਾਂਦੀਆਂ ਨੇ ਉਹ ਔਰਤ ਜਿਹੜੀ ਤੁਹਾਡੇ ਤੇ ਦਿਲੋਂ ਜਾਨ ਦੇ ਨਾਲ ਮਰਦੀ ਮੁਹੱਬਤਾਂ ਵਾਅਦੇ ਤੇ ਯਕਦਮ ਹੀ ਚੇਂਜ ਹੁੰਦੀ ਤੁਹਾਨੂੰ ਸ਼ਾਦੀ ਤੋਂ ਪਹਿਲੇ ਤੁਸੀਂ ਉਹਦੇ ਲਈ ਸਾਇੰਸਦਾਨ ਹੁੰਦੇ ਹੋ ਇੰਜੀਨੀਅਰ ਹੁੰਦੇ ਹੋ ਵਿਆਹ ਤੋਂ ਬਾਅਦ ਤੁਸੀਂ ਜ਼ਾਲਮ ਸ਼ੋਹਰ ਉਹ ਭਾਜੀ ਯਕਦਮ ਨਹੀਂ ਬਦਲਦੀ ਕੋ 2.5-3 ਬੱਚੇ ਹੁੰਦੇ ਨੇ ਫੇਰ ਬਦਲਦੀ ਆ ਲੈ 2.5-3 ਮੈਂ ਕੋ ਕਿਲੋ ਦੇ ਹਿਸਾਬ ਨਾਲ ਬੱਚੇ ਜੰਮੇ ਨੇ ਨਜਾਇਜ਼ ਹੀ ਯਕਦਮ ਬਦਲ ਗਈ ਆ ਮੱਥੇ ਤੇ ਅੱਖਾਂ ਆ ਜਾਂਦੀਆਂ ਨੇ ਮੈਨੂੰ ਸਮਝ ਨਹੀਂ ਲੱਗਦੀ ਇੰਨਾ ਪਿਆ ਖਰਚਾ ਖੁਰਚਾ ਤੂੰ ਸਹੀ ਦਿੰਦਾ ਖਰਚਾ ਖੁਰਚਾ ਸਹੀ ਦਿੰਦਾ ਉਸਤਾਦ ਜੀ ਕਮ ਤੋਂ ਕਮ 50,000 ਰੁਪਏ ਮਹੀਨੇ ਦਾ ਦੇਣਾ ਵਾ ਮੈਂ ਹਾਂ ਆਓ ਅੱਧੀ ਸੈਲਰੀ ਉਹਨੂੰ ਹੀ ਜਾਂਦੀ ਹੈ ਮੇਰੀ ਅੱਛਾ ਜੀ ਆਹੋ ਯਾਰ ਤੇਰਾ ਮੈਂ ਕੈਸੀ ਜਗ੍ਹਾ ਤੇ ਵਿਆਹ ਕਰਾ ਦਾਂ ਨਹੀਂ ਉਸਤਾਦ ਅਰਬਾਂ ਅਰਬਾਂ ਪਤੀ ਕੁੜੀ ਅਰਬਾਂ ਪਤੀ ਸੋਹਰੇ ਨਹੀਂ ਤੇ ਮੇਰੇ ਕੋ ਵੀ ਤੇ ਇੰਨੀ ਦੌਲਤ ਹੈ ਹੀ ਮੈਂ ਕਹਿੰਦਾ ਵਾਂ ਕਿ ਜਿਹੜੀ ਮੇਰੀ ਰੂਹ ਨਾਲ ਪਿਆਰ ਕਰੇ ਮੇਰੇ ਨੇ ਦਿਲੋਂ ਜਾਨ ਨਾਲ ਮੈਨੂੰ ਚਾਵੇ ਉਹਨੂੰ ਲਾਲਚ ਨੂੰ ਕੱਲੀ ਰੂਹ ਨਾਲ ਨਹੀਂ ਹੁੰਦਾ ਇਹਨੂੰ ਵੀ ਅੰਦਰ ਕਰ ਇਹਦਾ ਵੀ ਕੋਈ ਹਿਸਾਬ ਲਾਵਾ ਉਸਤਾਦ ਜੀ ਇਹ ਮੈਂ ਜਾਣ ਕੇ ਬਾਹਰ ਕੀਤਾ ਕਿਉਂ ਜਿਹੜੀ ਮੇਰੇ ਨਾਲ ਹੁਣ ਮੁਹੱਬਤ ਕਰੇਗੀ ਨਾ ਪਿਆਰ ਮੁਹੱਬਤ ਕਰੇਗੀ ਉਹ ਮੇਰੇ ਨਾਲ ਕਰੇਗੀ ਮੈਨੂੰ ਪਤਾ ਲੱਗੇ ਕਿ ਉਹ ਮੇਰੇ ਨਾਲ ਮੁਹੱਬਤ ਕਰਦੀ ਨਾ ਕਿ ਮੇਰੇ ਯਾਨੀ ਕਿ ਸਟਰਕਚਰ ਦੇ ਨਾਲ ਬਾਅਦ ਚੋਂ ਮੈਂ ਆਪੀ ਸਮਾਨ ਆ ਤੇ 15 ਦਿਨਾਂ ਦੇ ਵਿੱਚ ਗਿਆ ਲੋ ਅੱਛਾ ਅੱਛਾ ਮਾਸ਼ਾਅੱਲਾ ਆਹੋ ਕੀ ਕਰਨਾ ਥੋੜੇ ਮਾਰਨੇ ਨੇ ਨਹੀਂ ਥੋੜੇ ਨਹੀਂ ਮੇਰੇ ਕੋ ਹੈ ਵੀ ਨਾ ਡਾਇਟ ਪਲਾਨ ਹੈਗਾ ਮੈਂ ਕਰਨੀ ਨਹੀਂ ਉਹ ਡਾਇਟ ਪਲਾਨ ਹਾਂ ਉਹਨਾਂ ਉਹ ਲੱਭ ਰਹੇ ਨੇ ਕੋ ਮੁਖਲਸ ਦਮਾਦ ਸੁਣ ਲਾ ਤੇ ਮੇਰਾ ਦੱਸੋ ਨਾ ਉਹਨਾਂ ਨੂੰ ਸੁਣ ਤੇ ਲਾ ਪਹਿਲੇ ਤੈਨੂੰ ਤਾਂ ਦੱਸ ਲਵਾਂ ਉਹਦਾ ਯਾਰ ਉਹਨੇ ਪਹਿਲੇ ਸ਼ਾਦੀ ਹੋਈ 6-7 ਮਹੀਨੇ ਬਾਅਦ ਉਹ ਬੰਦੇ ਨਹੀਂ ਸਹੀ ਨਿਕਲੇ ਉਹਨਾਂ ਨੇ ਮਤਲਬ ਉਹ ਤਲਾਕ ਲੈ ਲਈ ਫਿਰ ਸ਼ਾਦੀ ਕੀਤੀ ਆ ਉਹ ਕੋਈ ਤਕਰੀਬਨ ਮੇਰਾ 2 ਮਹੀਨੇ ਵੀ ਨਹੀਂ ਕੱਢੇ ਉਹ ਬੰਦੇ ਨਹੀਂ ਸਹੀ ਨਿਕਲੇ ਉਹ ਵੀ ਉਹਨਾਂ ਨੇ ਕਰ ਲਈ ਫਿਰ ਉਹਨੇ ਸ਼ਾਦੀ ਕੀਤੀ ਉਹ 3 ਸਾਲ ਚੱਲੀ 3 ਸਾਲ ਬਾਅਦ ਉਹਨਾਂ ਨੂੰ ਪਤਾ ਲੱਗਾ ਕਿ ਉਹ ਬੰਦੇ ਨਹੀਂ ਸਹੀ ਮਤਲਬ ਸਾਨੂੰ ਦਿਖਾਇਆ ਕੋਈ ਸੀ ਉਹ ਬੰਦੇ ਕੁਛ ਹੋਰ ਗਲਤ ਟਾਈਪ ਨਿਕਲੇ ਉਹ ਵੀ ਛੱਡ ਦਿੱਤੀ ਚੌਥੀ ਜਗ੍ਹਾ ਸ਼ਾਦੀ ਇਹ ਪਹਿਲੇ ਸ਼ਾਦੀਆਂ ਤਾਂ ਪੂਰੀਆਂ ਹੋ ਲੈਂਦੇ ਅੱਛਾ ਜੀ ਹਾਂ ਚੌਥੀ ਜਗ੍ਹਾ ਸ਼ਾਦੀ ਹੋਈ ਆ ਉਹ ਭਾਜੀ ਉਹ ਵੀ ਬੰਦੇ ਨਹੀਂ ਸਹੀ ਨਿਕਲੇ ਉਹਨੂੰ ਪਤਾ ਲੱਗਾ ਇਹਦੀ ਪਹਿਲੇ ਵੀ ਕਿਤੇ 3 ਸ਼ਾਦੀਆਂ ਹੋਈਆਂ ਸੀ ਮੁੰਡੇ ਦੀ ਉਹ 8-9 ਦੀਆਂ ਸ਼ਾਦੀਆਂ ਹੋਈਆਂ ਨੇ ਉਹ ਬੰਦੇ ਨਹੀਂ ਸਹੀ ਨਿਕਲੇ ਇਸ ਤੋਂ ਕਹਿੰਦੇ ਹੁਣ ਉਹਦੀ ਹੁਣ ਵੀ ਨਹੀਂ ਹੋਣੀ ਕਿਉਂ ਅਸੀਂ ਵੀ ਨਹੀਂ ਸਹੀ ਨਿਕਲਣਾ ਉਹ ਗੱਲ ਕਰਨ ਵਾਲੀ ਕਰਿਆ ਕਰੋ ਉਸਤਾਦ ਜੀ ਉਹ ਹੀ ਨਹੀਂ ਸਹੀ ਨਿਕਲੇ ਯਾਰ ਉਹਦੀ ਮਤਲਬ 7-8 ਸ਼ਾਦੀਆਂ ਨੇ ਮੇਰਾ ਹਾਲ 40-45-45 ਸਾਲ ਉਮਰ ਹੋ ਗਈ ਹੈ ਵੀ ਤੇਰੇ ਹਾਣ ਦੀ ਆ ਮੇਰੇ ਹਾਣ ਦੀ ਕਿੱਥੋਂ 40-45 ਸਾਲ ਉਹਦੀ ਮੇਰੀ ਹਜੇ 32-33 ਸਾਲ ਮੈਂ 32-33 ਬਾਹਰ ਕੱਢਦੇ ਨੇ ਤੇਰੇ ਨਹੀਂ ਸਾਲ 32-33 ਸਾਲ ਇਹ ਜੇ ਗਈ ਹੈ ਅੱਛਾ ਯਾਰ ਤੂੰ ਕੀ ਫੈਸਲਾ ਕਰਦਾ ਦੱਸ ਮੇਰੇ ਕੋਲ ਜਿਹੜੇ ਰਿਸ਼ਤੇ ਆਏ ਸੀ ਮੈਂ ਤੈਨੂੰ ਦੱਸਤੇ ਉਸਤਾਦ ਜੀ ਮੈਂ ਚਾਹੁੰਦਾ ਵਾਂ ਓਏ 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 ਮੈਨੂੰ ਯਾਦ ਆਇਆ ਉਸਤਾਦ ਜੀ ਮਾਸ਼ਾਅੱਲਾ ਖੂਬਸੂਰਤ ਲੜਕੀ ਖੂਬਸੂਰਤ ਮਾਸ਼ਾਅੱਲਾ ਤੇ ਮੈਂ ਮਾੜਾ ਵਾਂ ਯਾਰ ਖੂਬਸੂਰਤ ਲੜਕੀ ਹਾਂ ਲੇਕਿਨ ਸਿਰਫ ਤੈਨੂੰ 4-4.5 ਮਹੀਨੇ ਵੇਟ ਕਰਨਾ ਪੈਣਾ ਕਿਉਂ 4-4.5 ਮਹੀਨੇ ਬਾਅਦ ਨਾ ਉਹਨੇ ਬਾਹਰ ਆ ਜਾਣਾ ਵਾ ਬਾਹਰ ਆਉਣ ਤੋਂ ਕੀ ਯਾਰ ਉਹ ਪਹਿਲੇ ਉਹਦੇ ਜਿਹਦੀ ਬੰਦੇ ਨਾਲ ਲੜਾਈ ਹੋਈ ਸੀ ਨਾ ਹਾਂ ਤੇ ਉਹਨੇ ਉਹ ਇੱਕ ਕਲਾੜੀ ਜੀ ਮਾਰ ਕੇ ਨਾ ਪੁੱਠੀ ਮਾਰੀ ਉਹ ਲੜਾਈ ਹੋਈ ਉਹਨੇ ਸਿਰ 'ਚ ਮਾਰੀ ਉਹਦਾ ਸਿਰ ਬੰਦਾ ਮਰ ਗਿਆ ਉਹ ਅੰਦਰ ਹੋਈ ਉਹ 3.5 ਸਾਲ ਕੈਦ 6.5 ਮਹੀਨੇ 4.5 ਮਹੀਨੇ ਬਾਅਦ ਉਹਦੀ ਕੈਦ ਮੁੱਕਣੀ ਬਾਹਰ ਆਉਂਦੇ ਹੀ ਉਹਦੇ ਘਰ ਦੇ ਕਹਿੰਦੇ ਅਸੀਂ ਇਹਦਾ ਵਿਆਹ ਕਰਾਉਣਾ ਵਾ ਉਸਤਾਦ ਜੀ ਤੁਸੀਂ ਕਰਾ ਲਓ ਹਾਂ ਉਹਦੇ ਨਾਲ ਤੁਹਾਡੇ ਤਾਂ ਵਾਹਵਾ ਹੀ ਤਲਕ ਨੇ ਨਹੀਂ ਨਹੀਂ ਮੈਂ ਤਾਂ ਨਹੀਂ ਉਸਤਾਦ ਜੀ ਮੈਂ ਚਾਹੁੰਦਾ ਤੁਹਾਡੇ ਤੇ ਗੁਆੜੀ ਭੇਜੇ ਉਸਤਾਦ ਜੀ ਮੈਂ ਸ਼ਾਦੀ ਉੱਥੇ ਕਰਨੀ ਉਹ ਉੱਥੇ ਨਾ ਕਰੀ ਉੱਥੇ ਨਾ ਕਰੀ ਕਿੱਥੇ ਜਿੱਥੇ ਤੂੰ ਕਿਹਾ ਤੂੰ ਆਪੀ ਕਿਹਾ ਮੈਂ ਸ਼ਾਦੀ ਉੱਥੇ ਕਰਨੀ ਉਸਤਾਦ ਜੀ ਮੈਂ ਸ਼ਾਦੀ ਉੱਥੇ ਕਰਨੀ ਜਿਹੜੇ ਬੜੇ ਗਰੀਬ ਜਿਹੇ ਲੋਕ ਹੋਣ ਤੇ ਮੈਂ ਅੱਜ ਮੈਂ ਜੈਨਵਨ ਕਹਿਣ ਡਿਆ ਮੈਂ ਓਨਰ ਕਹਿਣ ਡਿਆ ਮੈਂ ਦੂਸਰੀ ਸ਼ਾਦੀ ਕਰਨੀ ਹੈ ਜਾਂ ਮੈਂ ਅਮਰੀਕਾ ਜਾ ਕੇ ਕਰਾਂਗਾ ਦੂਜੀ ਤੇ ਨਹੀਂ ਤੇਰਾ ਮੈਂ ਕਰਨ ਦਿੰਦਾ ਬੇਟੇ ਉਸਤਾਦ ਜੀ ਮੈਂ ਤੇਰਾ ਉਹਦਾ ਟੋ ਰਿਆ ਸਾਂ ਸੋਚੀ ਵੀ ਨਾ ਤੁਹਾਡੀ ਸੋਚ 4 ਸ਼ਾਦੀਆਂ ਜਾਇਦ ਮੈਂ ਸ਼ਾਦੀ ਕਰਨੀ ਹੈ ਬੇਵਾ ਔਰਤ ਨਾਲ ਸ਼ਾਦੀ ਕਰਨੀ ਹੈ ਠੀਕ ਹੈ ਅਗਰ ਬੇਵਾ ਨਹੀਂ ਤਾਂ ਤੂੰ ਆਪਣੇ ਬੁੱਢੇ ਨਾਲ ਦੁਬਾਰਾ ਕਰ ਲਾ ਉਹ ਬੇਵਾ ਤਾਂ ਨਹੀਂ ਹੋਇਆ ਉਸਤਾਦ ਜੀ ਬੇਵਾ ਦਾ ਹਿਸਾਬ ਆ ਵੀ ਜਦੋਂ ਦਾ ਬੰਦਾ ਉਹਦੇ ਲਈ ਆਹ ਸੋਚਣ ਦਿਆ ਕਿਹੜਾ ਸੋਚਣ ਦਿਆ ਆ ਤੂੰ ਉਹਨੂੰ ਮੈਂ ਖਰਚਾ ਦੇਣਾ ਇਹਨੀ ਨਫ਼ਰਤ ਤੇਰੇ ਦਿਲ 'ਚ ਆਪਣੀ ਬੀਵੀ ਵਾਸਤੇ ਨਹੀਂ ਉਸਤਾਦ ਜੀ ਨਫ਼ਰਤ ਨਹੀਂ ਉਹਨੂੰ ਮੈਂ ਖਰਚਾ ਦੇਣਾ ਪੂਰਾ ਉਹਨੂੰ ਉਹ ਖਰਚਾ ਤੇ ਤੇਰਾ ਹੱਕ ਆ ਯਾਰ ਉਹ ਮੈਨੂੰ ਕਹਿੰਦੀ ਸੀ ਕਿ ਰਾਤ ਨੂੰ ਸੌਂਦਾ ਵਾ ਐਡੇ ਉੱਚੀ ਇਹ ਖਰਾਟੇ ਮਾਰਦਾ ਵਾ ਕਸਮ ਐਂ ਲੱਗਦਾ ਛੱਤ ਡਿੱਗ ਪਈ ਤੇ ਜਦੋਂ ਮੈਂ ਪਹਿਲੇ ਬੋਲਦਾ ਸੀ ਵਿਆਹ ਤੋਂ ਪਹਿਲੇ ਬੋਲਦਾ ਸੀ ਯਾਰ ਵਿਆਹ ਤੋਂ ਪਹਿਲੇ ਹੋਰ ਹਿਸਾਬ ਹੁੰਦਾ ਵਾ ਬੰਦੇ ਦਾ ਕੀ ਹਿਸਾਬ ਹੁੰਦਾ ਕੀ ਹਿਸਾਬ ਹੁੰਦਾ ਵਿਆਹ ਤੋਂ ਬਾਅਦ ਬੰਦੇ ਦੀ ਅਸਲ ਔਕਾਤ ਸਾਹਮਣੇ ਆਉਂਦੀ ਆ ਉਹਨੇ ਦੇਖ ਲਈ ਆ ਕਿਤੇ ਉਹਨੇ ਮੇਰੀ ਕੇਸਟ ਦੇ ਵਿੱਚ ਨਾ ਸਿਰਫ ਆਵਾਜ਼ ਭਰੀ ਸੀਗੀ
पूरे दो घंटे की तो जो बोर होंगी तो केसट ला दें सूची तो मैं बोलता हूँ सी माशाल्लाह कहती मेरा दिल करता फैसल तुम बोलते रहो तो मैं सुनती जावा तो विह तो बाद मैं उही कहती चुप कर जो फैसल खुदा तेरा की नाम किशोर रामे है तू उस्ताद जी किशोर रामे नहीं कि उन्होंने मेरी आवाज़ एड्डी अच्छी लगती थी वो केड़ी तेरी एड्डी आवाज़ सी तो बाद मेरी आवाज़ तो ही एलर्जी मेरी आवाज़ तो ही उन्होंने नफरत यह कड़ा इंसाफ होया विह तो पहले मैं गिफ्ट आने उस्ताद जी बेगम वालों इन्ने इन्ने गिफ्ट तो मैं यार विह तो बाद बेगम आप ही आ गई इस तो वाला की हूँ तेन गिफ्ट दवे हो तो हूँ मैं गिफ्ट की लड़ नहीं उन्होंने चाहिए मेरे लिए कोई परफ्यूम लिया मेरे लिए कोई कपड़े कितों लिया जे मैं पैसे दे तू जिस घर च रहना ना हाँ जी उत्त छली आ जाए ना तो खुशबू होना ही सारे खुश होंगे रहने बिश अच्छी खुशबू आ रही है अल्लाह माफी दे पॉइजन परफ्यूम उस्ताद जी मैं पॉइजन कल्ला पॉइजन दवे तेनू बस करया करो उस्ताद जी तुसी ना करया करो इंज दी गल मैं उस्ताद जी दूसरी शादी करनी है तो तुसी ओदे विच एज ए गवाह बन के बहना है क्योंकि उन्होंने कहा है कि जी सानू जानी साहब कह देण ते फैसल साहब असी शादी करन नू तैयार किन्ने कहा है जिन्होंने भी कहा मैं तुहानू लैके जाणा तुसी उत्थों रिश्ता लैके जाणा मेरा मैं यानी अपनी भैण दा हसदा वसदा घर तबाह कर दिया नहीं तो दो शादियां क्यों ना चार शादी वो तो मैं तेन जमा रहा सा देख रहा था तेरे अंदर दी की तू की चाहना वा मेरी अम्मी पता की कहती जिन्हों फैसल रामे मिले ना वो बड़े खुश नसीब लोग ने जिन्हों मैं मिले ना तू मतलब की दाड़ दर्द की दवाई है नहीं दाड़ दर्द की दवाई नहीं कि मेरी नेचर मेरी आदत इस तरह जिन्हों फैसल रामे मिले तू 11 प्रो 12 भी जिन्होंने तू मिल गए की है तू मेरे वर्ग मेरी अम्मी कहते बस कर दे उस्ताद जी बस कर दिया करो उस्ताद जी अलहमदुल्ला की मैं माड़ा वा मैं सोहना नहीं है मेरे ना 70,000 कुड़ियाँ अज मेरा नंबर कई मेरे नंबर मंगन डे ने मैं किसी नंबर नहीं देता अपना मैं किसी कुड़ी ना गल नहीं करता हमेशा धियाँ भैन समझे लेकिन यह मेरा हक है दूसरी शादी मैं करूँगा मैं दूसरी भी करूँगा मैं तीसरी भी करूँगा मैं चौथी भी करूँगा मैं चार शादियाँ करनिया है मैं यूरोप च कराँगा शादी पाकिस्तान च कराँगा मैं जिथे भी मेरे मुकद्र है लिखे मैं करनी ही करनी शादी जिदे को रोक हों रोक लवे असी कद रोकना नहीं तुसी, तुसी असी पागल क्यों आंदे हो तू साडी धी नूं तलाक दे कातों ओदी की वजह तू कर जिथे मर्जी नहीं उस्ताद जी मैं ओदे हकूक पूरे कीते ने ओदे मैं हकूक पूरे करांगा ओदे हकूक पूरे रखांगा दूसरी शादी जिहड़ी करांगा मैं ओदे हकूक भी पूरे करांगा नहीं असी नहीं मनदे असी नहीं असी नहीं धी वसाउणी तू साडी धी नूं छड जिथे मर्जी खे खा नहीं उस्ताद जी खे खू नहीं खानी निकाह करना है सिर्फ जवाब दे ना कि विआह तो पहले मैं उसके लिए चन्न सीगा हीरा सी हुण मैं उसनूं विआह तो बाद क्यों जहर लगण डिया तू भी तो उसनूं कहिंदा ही होएगा कुछ की मैं कि तू मेरे मैं तेरे लिए समाना तो तारे तोड़ लियावांगा हुण तू उसनूं की कहना ਜਿਹੜੀਆਂ ਗੱਲਾਂ ਉਹਨੇ ਕੀਤੀਆਂ ਉਧਰੋਂ ਵੱਡੀਆਂ ਵੱਡੀਆਂ ਰਿਪਲਾਈ 'ਚ ਤੂੰ ਵੀ ਕੀਤੀਆਂ ਨੇ ਉਸ ਟਾਈਮ ਤੇ ਮੈਂ ਪੂਰਾ ਤੇ ਉਹ ਤੂੰ ਉਹ ਕਹਿੰਦਾ ਨਹੀਂ ਹੁਣ ਤੇ ਮੈਂ ਪੂਰਾ ਉਤਰਦਾ ਪਿਆ ਮੈਂ ਉਹਨਾਂ ਗੱਲਾਂ ਬਕਵਾਸ ਨਾ ਕਰ ਤੂੰ ਹੁਣ ਕਦੀ ਘਰ ਜਾ ਕੇ ਕਿਹਾ ਵਾ ਕਿ ਤੂੰ ਮੇਰੀ ਜੂਹੀ ਚਾਵਲਾ ਵਾ ਪਹਿਲੇ ਤੂੰ ਕਹਿੰਦਾ ਨਹੀਂ ਰਿਹਾ ਨਹੀਂ ਉਹ ਜੂਹੀ ਚਾਵਲਾ ਵਰਗੀ ਹੈ ਪਹਿਲੇ ਮੈਨੂੰ ਇਹ ਦੱਸੋ ਤੂੰ ਕਿੱਥੋਂ ਅਮਰ ਖਾਨ ਵਰਗਾ ਵਾ ਆਪਣੇ ਆਪ ਨੂੰ ਤੂੰ ਸੋਹਣਾ ਕਹੀ ਜਾਂਦਾ ਤੂੰ ਜੂਹੀ ਚਾਵਲਾ ਉਦੋਂ ਕਹਿੰਦਾ ਰਿਹਾ ਹੁਣ ਕਿਉਂ ਨਹੀਂ ਕਹਿੰਦਾ ਪਹਿਲੇ ਪਤਾ ਕਿੰਨੇ ਪਿਆਰ ਮੁਹੱਬਤ ਨਾਲ ਰਹਿਣਾ ਮੈਂ ਖਾਂ ਮੈਂ ਜਾਣਾ ਓਏ ਮੈਨੂੰ ਹਰ ਗੱਲ ਦਾ ਪਤਾ ਵਾ ਤੇਰੇ ਨਾਲ ਬਹੁਤੀਆਂ ਉਹਨੇ ਮੈਨੂੰ ਗੱਲਾਂ ਦੱਸੀਆਂ ਉਹਦੇ ਢਿੱਡ 'ਚ ਤੇਰੇ ਨਾਲ ਵੱਡਾ ਦੁੱਖ ਆ ਫੋੜੇ ਆ ਉਹਦੇ ਢਿੱਡ 'ਚ ਮੈਂ ਦੇਖੇ ਜਿਹੜੇ ਉਹਨੇ ਮੈਨੂੰ ਫੋਲ ਕੇ ਦੱਸੇ ਆ ਕਿ ਇਹ ਬੰਦਾ ਇੱਦਾਂ ਕਰਦਾ ਤੂੰ ਉਹਨੂੰ ਜੋ ਜੋ ਕਹਿੰਦਾ ਰਿਹਾ ਨਾ ਤੂੰ ਉਹਨੂੰ ਚਾਹ ਦੇ ਨਾਲ ਲਿਜਾ ਕੇ ਨਾ ਮੁਗਲੇ ਆਜ਼ਮ ਫਿਲਮ ਵਹਾਉਂਦਾ ਰਿਹਾ ਦਲੀਪ ਸਾਹਿਬ ਵਾਲੀ ਉਹਦੇ 'ਚ ਮਧੂਬਾਲਾ ਵਹਾਉਂਦਾ ਰਿਹਾ ਔਰ ਤੂੰ ਕਹਿੰਦਾ ਰਿਹਾ ਕਿ ਕੱਖ ਵੀ ਨਹੀਂ ਤੇਰੇ ਅੱਗੇ ਨਹੀਂ ਕਹਿੰਦਾ ਰਿਹਾ ਤੂੰ ਮੈਂ ਹੁਣ ਵੀ ਕਹਿੰਦਾ ਉਸਤਾਦ ਜੀ ਮੈਂ ਕਹਿੰਦਾ ਮੇਰੀ ਬੇਗਮ ਮੇਰੇ ਨਾਲ ਇੰਨੀ ਮੁਹੱਬਤ ਕਰੇ ਇੰਨਾ ਪਿਆਰ ਕਰੇ ਹੁਣ ਤੂੰ ਮਧੂਬਾਲਾ ਕੱਢ ਲਈ ਆ ਤੂੰ ਸਿਰਫ ਇਹ ਕਹਿੰਦਾ ਵੀ ਤੂੰ ਕੱਖ ਵੀ ਨਹੀਂ ਮੈਂ ਕਹਿੰਦਾ ਮੇਰੀ ਬੇਗਮ ਮੇਰੇ ਨਾਲ ਇੰਨੀ ਮੁਹੱਬਤ ਕਰੇ ਮੈਂ ਗੈਰ ਔਰਤਾਂ ਨਾਲ ਵੇਖਾਂ ਵੀ ਨਾ ਲੇਕਿਨ ਮੈਂ ਕਹਿੰਦਾ ਵਾਂ ਕਿ ਉਹ ਕੀ ਮੁਹੱਬਤ ਕਰੇ ਹੁਣ ਤੈਨੂੰ ਸਹਿਰਾਵਾਂ 'ਚ ਲੱਭਦੀ ਫਿਰੇ ਵੀ ਮੇਰਾ ਫੈਸਲ ਕਿੱਥੇ ਆ ਨਹੀਂ ਉਸਤਾਦ ਜੀ ਉਹ ਰਾਤ ਦੇ 2-2 ਵਜੇ ਨਾ ਉਹਨੇ ਮੇਰਾ ਇੰਤਜ਼ਾਰ ਕਰਨਾ ਖਾਣਾ ਨਹੀਂ ਖਾਣਾ ਮੈਂ ਜਾਣਾ ਹੁਣ ਕਰਦੀ ਰਵੇ ਹੁਣ ਇੰਤਜ਼ਾਰ ਹੁਣ ਉਹਦੇ ਬੱਚੇ ਹੋ ਗਏ ਨਾ ਉਹਨਾਂ ਨੇ ਸੌਣਾ ਨਹੀਂ ਹਾਲੇ ਵੀ 2-2 ਵਜੇ ਤੇਰਾ ਇੰਤਜ਼ਾਰ ਕਰਦੀ ਰਵੇ ਤੂੰ ਜੁੱਤੀ ਪਾ ਜਾਣਾ ਉਹਦੀ ਕਿਉਂ ਇੰਤਜ਼ਾਰ ਕਰੇ ਤੇਰਾ ਨਹੀਂ ਤੇ ਪਹਿਲੇ ਕਿਉਂ ਕਰਦੀ ਸੀ ਤੂੰ ਪਹਿਲੇ ਉਹਨੂੰ ਮਧੂਬਾਲਾ ਕਿਉਂ ਕਹਿਣਾ ਸੀ ਮੈਂ ਤਾਂ ਹੁਣ ਵੀ ਕਹਿਣਾ ਉਹ ਵੀ ਹੁਣ ਵੀ ਪਿਆਰ ਕਰਦੀ ਆ ਇਹ ਸ਼ਕਲ ਚੇਂਜ ਹੋ ਜਾਂਦੀ ਹੁੰਦੀ ਪਿਆਰ ਦੀ ਉਹ ਕੋਈ ਚੇਂਜ ਚੂੰਜ ਨਹੀਂ ਹੁੰਦਾ ਔਰਤਾਂ ਚੇਂਜ ਹੁੰਦੀਆਂ ਆ ਹੁਣ ਜਿਹੜੀ ਕੁੜੀ ਦੇ ਨਾਲ ਮੇਰੀ ਗੱਲਬਾਤ ਚੱਲਣ ਡਈ ਠੀਕ ਹੈ ਤੂੰ ਮੈਨੂੰ ਕਹਿ ਮੈਂ ਕਿਸੇ ਕੁੜੀ ਨਾਲ ਗੱਲ ਨਹੀਂ ਕਰਦਾ ਮੈਂ ਸਾਰਿਆਂ ਨੂੰ ਧੀਆਂ ਭੈਣਾਂ ਸਮਝਦਾ ਮੈਂ ਨਿਕਾਹ ਦੀ ਗੱਲ ਕਰਨ ਆ ਅੱਛਾ ਚੱਲਣ ਦੇ ਉਹਦੇ ਘਰ ਦਿਆਂ ਨਾਲ ਨਹੀਂ ਚੱਲਣ ਦੇ ਜਿਹਦੇ ਨਾਲ ਮੇਰੀ ਨਿਕਾਹ ਹੋਣਾ ਜਿਹਦੇ ਨਾਲ ਮੈਂ ਕੋਸ਼ਿਸ਼ ਕਰ ਰਿਹਾ ਕਿ ਨਿਕਾਹ ਹੋ ਜਾਏ ਅੱਛਾ ਹੁਣ ਉਹ ਡੇਲੀ ਉਹਨੂੰ ਮੈਂ ਕਦੇ 50 ਦਾ ਕਦੇ 100 ਦਾ ਲੋਡ ਕਰਾਈ ਜਾਂਦਾ ਵਾਂ ਅੱਛਾ ਮੈਨੂੰ ਪਤਾ ਇਹਨੇ ਵੀ ਮੈਨੂੰ ਧੋਖਾ ਦੇਣਾ ਹੁੰਦਾ ਮੈਂ ਨੰਬਰ ਬਲੌਕ ਲਿਸਟ 'ਤੇ ਲਾਤਾ ਕਹਿੰਦੀ ਮੇਰੇ ਕੋਲ ਬੈਲੈਂਸ ਨਹੀਂ ਸੀ ਐ ਮੈਂ ਉਹਨੂੰ ਬੈਲੈਂਸ ਪੁਆਇਆ ਇੱਕ ਕਾਲ ਨਹੀਂ ਆਈ ਅਗਲੇ ਦਿਨ ਮੈਂ ਫੇਰ ਬੈਲੈਂਸ ਕਰਾਇਆ ਫੇਰ ਕਾਲ ਨਹੀਂ ਆਈ ਮੈਂ ਉਹਦਾ ਨੰਬਰ ਹੀ ਬਲੈਕ ਲਿਸਟ 'ਤੇ ਇਹ ਸਾਰੀਆਂ ਚੇਂਜ ਹੋ ਜਾਂਦੀਆਂ ਵਿਆਹ ਤੋਂ ਬਾਅਦ ਨੇਚਰ ਮਰਦ ਨਹੀਂ ਕਦੇ ਬਦਲਦਾ ਤੂੰ ਨਹੀਂ ਚੇਂਜ ਹੋਇਆ ਵਿਆਹ ਤੂੰ ਪਹਿਲੇ ਦੱਸ ਵਿਆਹ ਤੋਂ ਪਹਿਲੇ ਤੇਰਾ ਨੱਕ ਐਡਾ ਹੀ ਸੀ ਉਸਤਾਦ ਜੀ ਮੈਂ ਤੁਹਾਨੂੰ ਦੱਸਣਾ
ਵਿਆਹ ਤੋਂ ਪਹਿਲੇ ਮੇਰਾ ਨੱਕ ਐਡਾ ਨਹੀਂ ਸੀ ਇਹ ਮੋਤੀ ਇੱਕ ਮੇਰੇ ਨੱਕ 'ਚ ਫਸ ਗਿਆ ਸੀਗਾ ਅਤੇ ਉਹ ਹੱਡੀ ਵੱਧ ਗਈ ਮੋਤੀ ਫੁੱਟਬਾਲ ਜਿਹੜਾ ਸੀ ਨਹੀਂ ਉਸਤਾਦ ਜੀ ਉਹ ਕਾਫੀ ਵੱਡਾ ਮੋਤੀ ਸੀਗਾ ਉਹ ਮੇਰੇ ਨੱਕ 'ਚ ਫਸ ਗਿਆ ਸੀਗਾ ਅਤੇ ਆਹ ਹੱਡੀ ਦਾ ਮਸਲਾ ਬਣ ਗਿਆ ਮੇਰਾ ਇਹ ਤੇ ਫਿਰ ਹੁਣ ਉਹ ਕੀ ਕਰੇ ਡਾਕਟਰਾਂ ਨੇ ਕਿਹਾ ਕਿ ਆਪਰੇਟ ਕਰਾ ਹੁਣ ਮੈਂ ਕੀ ਕਰਾਂ ਨਹੀਂ ਪਏ ਆ ਤੁਸੀਂ ਚੰਗੇ ਮਰਦਾਂ ਨੇ ਕੰਮ ਫੜਿਆ मर्द कदे नहीं बदलदा विआह तो पहले भी विआह कराना चाहुंदा विआह तो बाद भी विआह कराना चाहुंदा सही गल मर्द अपनी गल दा पक्का हां जी गल दे पक्के ने अलहम्दुलिल्लाह गल दा पक्का वा मैं विआह कराना जिदो को रोक हुंदा जो हुंदा लो जी हुण तुसीं विआह कराना जे ते मैं तुहानूं कराउण नहीं देना चलो उस्ताद जी जे तुसीं उत्थे निकाह च बैठो फिर दसो फिर उत्थे दो निकाह होणगे दो निकाह होणगे एक मिठेपुरी दा भी कराना जे ये मैं तुहानूं दसांगा कीदा कराउणा फिर उत्थे एक निकाह होएगा एक जनादा होएगा उस्ताद जी अल्लाह रहम करे हाँ फिर उत्थे कबूल आ ते कलमा शहादत कट्ठा किया जाएगा तू मेरी भैन नूं दुख दवे तेरी ऐसी दी तैसी नहीं अल्लाह दी कसम दुख नहीं दिता ऐ दुख ही आ केड़ा दुख है ऐ जिहड़ा तू दूजा विआह करना तीजा करना चौथा करना तू कपड़े इस्त्री अपने आप नहीं कर लैंदा करदा वां भांडे नहीं तैनूं उह कहिंदी भी धो तू धोंदा नहीं धोंदा वां सफाइयां सारी दिहाड़ी ओह विचारी डीकदी नहीं रहिंदी भी रात नूं दुआ करनी है ते फिर करदा नहीं तू हां जी तू दस कोई ऐसा काम भी जिहड़ा तेरे घर जांदे नूं उहने ना रख्या होवे भी इहने आ के करना फिर ते फिर तू उत्तर राजी नहीं ਉਹ ਮੇਰੇ ਤੋਂ ਰਾਜ਼ੀ ਨਹੀਂ ਹੈ ਉਸਤਾਦ ਜੀ ਉਹਨੇ ਤਾਂ ਨਹੀਂ ਰਾਜ਼ੀ ਹੋਣਾ ਤੂੰ ਲੇਟ ਆਉਣਾ ਵਾ ਇੱਕ ਦੁਪਹਿਰ ਦੇ ਭਾਂਡੇ ਪਏ ਆ 6-6 ਵਜੇ ਤੱਕ ਭਾਂਡੇ ਪਏ ਰਹਿੰਦੇ ਧੁੱਪਦੇ ਨਹੀਂ 6 ਵਜੇ ਫਿਰ ਉਹਨੇ ਕੋਈ ਚੀਜ਼ ਭਾਂਡਿਆਂ 'ਚ ਪਾਉਣੀ ਹੈ ਤੇ ਤੂੰ ਉਹ ਹੀ ਨਹੀਂ ਧੋਂਦਾ ਪਹਿਲੇ ਫਿੱਟੇ ਮੂੰਹ ਨਹੀਂ ਨਾਲੇ ਇਹੋ ਜਿਹੇ ਤੇਰੇ ਤਲਕ ਦਾ ਤੂੰ ਵੀ ਉਹਦਾ ਸਾਸ ਕਰ ਤੇਰੇ ਬੱਚਿਆਂ ਦੀ ਮਾਂ ਤੇਰੇ ਬੱਚੇ ਸਾਂਭਦੀ ਆ ਵੀ ਇਹ ਤਾਂ ਨਹੀਂ ਮੈਨੂੰ ਭਾਂਡੇ 12 ਵਜੇ ਦੇ ਗੰਦੇ ਹੋਏ ਤੂੰ 7 ਵਜੇ ਧੋਣੇ ਆ ਇਹ ਕਿਹੜਾ ਖਾਮਦਾ ਜਿਹੜੀਆਂ ਮੈਂ ਪਿੱਛੇ ਦੋ ਸਟੋਰੀਆਂ ਕੀਤੀਆਂ ਪਰਸੋਂ ਦੇ ਇਸ ਤਰ੍ਹਾਂ ਸੀ ਰੀਅਲ ਮੈਂ ਕਰਦਾ ਮੈਂ ਅੱਜ ਦੋ ਦਿਨ ਪਹਿਲੇ ਦੇ ਕੱਪੜੇ ਤੂੰ ਪਏ ਨੇ ਦੋ ਦਿਨ ਬਾਅਦ ਤੂੰ ਇਸਤਰੀ ਕਰਨ ਨੇ ਆ ਅੱਲ ਹੋਰ ਇੱਕ ਦਿਨ ਮੈਂ ਲੇਟ ਆਇਆ ਵਾਂ ਨਾ ਮੇਰੇ ਕੱਪੜੇ ਧੋਣ ਵਾਲੇ ਸੀ ਮੈਂ ਆਪ ਧੋਤੇ ਜੀ ਆਪ ਮਸ਼ੀਨ ਲਈ ਸੀਗੀ ਤੇ ਫੇਰ ਹਾਂਜੀ ਕੀ ਇੱਚ ਕਰ ਲਿਆ ਤੂੰ ਉਹ ਕਿਸੇ ਦੀ ਧੀ ਭੈਣ ਨਹੀਂ ਉਹ ਕਿਸੇ ਦੀ ਨਹੀਂ ਤੇ ਮੈਂ ਕਿਸੇ ਦਾ ਪੁੱਤਰ ਨਹੀਂ ਪੁੱਤਰ ਨਹੀਂ ਕਿਸੇ ਦਾ ਪੁੱਤਰ ਤੇ ਤੂੰ ਆਪਣੇ ਕੱਪੜੇ ਧੋ ਲਏ ਤੇ ਕੀ ਮਰ ਗਿਆ ਤੂੰ ਤੇ ਉਹਦੇ ਵੀ ਨਾਲ ਹੀ ਧੋਤੇ ਸੀਗੇ ਧੋਤੇ ਤੇ ਫੇਰ ਉਹਨੇ ਕਿਹਾ ਜਿੱਥੇ ਆਪਣੇ ਧੋਲੇ ਉਹ ਮੈਂ ਦੱਸਿਆ ਉਹਨੇ ਮੈਨੂੰ ਹਰ ਦਾਗ ਉੱਥੇ ਉਦਾਂ ਹੀ ਲੱਗਾ ਹੁੰਦਾ ਮਿੱਟੀ ਵੀ ਉਦਾਂ ਹੀ ਲੱਗੀ ਹੁੰਦੀ ਜਿਹੜੇ ਤੂੰ ਧੋਣਾ ਤੂੰ ਨੀਅਤ ਨਾਲ ਕੰਮ ਹੀ ਨਹੀਂ ਕਰਦਾ ਤੈਨੂੰ ਬੁੱਢੀ ਕੋ ਪਿਆਰ ਲੈਣਾ ਹੀ ਨਹੀਂ ਆਉਂਦਾ ਅੱਛਾ ਜੀ ਹਾਂ ਭਾਂਡੇ ਵੀ ਕਹਿੰਦੀ ਉਦਾਂ ਹੀ ਜਿਹੜਾ ਚਾਹ ਜੰਮੀ ਹੁੰਦੀ ਵਿੱਚ ਉਦਾਂ ਹੀ ਜੰਮੀ ਹੁੰਦੀ ਦੁਬਾਰਾ ਮੈਨੂੰ ਧੋਣੇ ਪੈਂਦੇ ਆ ਉਸਤਾਦ ਜੀ ਮੈਂ ਕਹਿੰਦਾ ਮੇਰੀ ਬੇਗਮ ਮੇਰੇ ਨਾਲ ਪਿਆਰ ਕਰੇ ਮੁਹੱਬਤ ਕਰੇ ਮੈਂ ਜਦੋਂ ਆ ਮੇਰੇ ਸਿਰ ਤੇ ਪਿਆਰ ਦੇ ਕੇ ਮੈਨੂੰ ਤੋਰੇ ਲੇਕਿਨ ਨਹੀਂ ਉਸਤਾਦ ਜੀ ਕਦੇ ਨਹੀਂ ਉਹਨੇ ਮੇਰੇ ਨਾਲ ਇੰਜ ਕੀਤਾ ਮੈਂ ਹਮੇਸ਼ਾ ਉਹ ਵੇਖਦਾ ਹੁੰਦਾ ਵਕਤ ਬਾਰਾਂ ਯਾਰ ਨਾਜ਼ਰੀਨ ਬਸ ਠੀਕ ਆ ਲੇਕਿਨ ਇਹਨੇ ਹੁਣ ਵਿਆਹ ਕਰਨਾ ਤੇ ਮੈਂ ਇਹਨੂੰ ਕਰਨ ਨਹੀਂ ਦੇਣਾ ਜਾ ਮੈਂ ਸੀਰੀਅਸ ਹਾਂ ਕੋਈ ਮਖਲਸ ਕੋਈ ਬੇਵਾ ਮੇਰੇ ਨਾਲ ਸ਼ਾਦੀ ਕਰਨਾ ਚਾਹੁੰਦੀ ਵੈਲਿਊ ਮੈਰੀ ਮੀ ਵਿਡੋਜ਼ ਵਿਡੋਜ਼ ਕਹਿੰਦੇ ਨੇ ਬੇਵਾ ਨੂੰ ਵੈਲਿਊ ਮੈਰੀ ਮੀ ਵਿਡੋਜ਼ ਐਨੀ ਵਿਡੋਜ਼ ਐਨੀ ਐਨੀਵਨ ਓਕੇ ਨਾਜ਼ਰੀਨ ਇਹਦਾ ਹੁਣ ਵਿਆਹ ਮੈਂ ਤੁਹਾਨੂੰ ਦੱਸਾਂਗਾ ਯੈਸ ਆਈ ਐਮ ਮਖਲਸ ਮੈਂ ਮਖਲਸ ਹੂੰ ਔਰ ਪਿਆਰ ਮੁਹੱਬਤ ਕੇ ਸਾਥ ਰੱਖੂੰਗਾ ਕੋਈ ਗਰੀਬ ਜੋ ਵੀ ਹੈ ਮੁਝਸੇ ਸ਼ਾਦੀ ਕਰਨੀ ਚਾਹੀਦੀ ਹੈ ਮੈਂ ਬਿਲਕੁਲ ਰੈਡੀ ਹੂੰ ਥੈਂਕਸ ਫੋਰ ਲੋਟ ਕਮਿੰਗ ਯੋਰ ਨੈਕਸਟ ਟਾਈਮ ਇਟ ਵਿਲ ਬੀ ਅਬਾਊਟ ਦੈਨ ਯੋਰ ਸੈਲਫ ਵਿਦ ਦੈਮ ਲੋ ਜੀ ਨਾਜ਼ਰੀਨ ਆਪਣਾ ਬਹੁਤ ਖਿਆਲ ਰੱਖੀਏਗਾ ਅਗਲੇ ਪ੍ਰੋਗਰਾਮ ਮੈਂ ਆਪਸੇ ਫਿਰ ਮੁਲਾਕਾਤ ਹੋਗੀ ਅੱਲਾ ਹਾਫਿਜ਼